अपने को मसला आया हो वाइट स्मोक का प्लस मिसिंग है जी। चेन बहुत जरूरी होंगी है, बहुत सारे सज्जनों ये लगता है भी शायद यार टाइमिंग चेन तो बिना बदल जाएगा। टाइमिंग चेन टाइम का मतलब घड़ियाँ सूई जे मिसिंग है जी। वाइट स्मोक प्लस मिसिंग, दोस्तों मौसम सर्दी का आ गया, किसी के ग्लो प्लग नहीं लगते, कोई मिसिंग कर दी है, पिकअप घट है। सो वीडियो एंड तक बने रहो, आप जिहड़ी जिहड़ी गड्डी का काम करांगे तुहाडे सामने लैके आवांगे। बाई जी पटियाले तो आए, आप इन्हां नूं पुछांगे। सरदार साहब जी ज्यादा मिस कर लगी कदों कदी है हैं बेटा, इहदा मैनीफोल्ड खोल के पैप देखो, वाल तां नहीं मिस करदा। यह हो गए 3 महीने का है ना, 3 महीने हो गए हाँ, ज्यादा हूँ महीने तो कारण लगी है। वाल तक मिस कर वो भी आप चेक कर लीजिए, स्टॉप करके बेटा किन्ने स्कैनमेंट हो गए। वाइट स्मोक की समस्या दोस्तों साढ़े को अक्सर ही फोन भी आते रहते हैं, तो गड्डी इशू भी होंगे। आप इस गड्डी का इशू दूर करना है क्योंकि यह लगातार 1-1.5 मिनट के करीब स्मोक मार रही हैगी है। बरीकी जाने तो बड़िया बरीकी वाली गल्लां होंदियां, दोस्तों के फोन अक्सर ही आते रहे। जिहड़े दोस्तों ने कम करा हो फोन घट करया करो भी दोस्तों, तो टैलीफोन के उत्ते अपॉइंटमेंट लो। कुमार डीजल सर्विस वाले नूं फोन मार, मिसिंग इहदी सरदार साहब थोड़ी लोड़ तो ज़्यादा आ, मैनू यदि शंका हो सकता मैं दोबारा इन चैक कर फिर करा। तुहाडे तो मैं एक समा लिया सी भाई जी, टाइम वध लग सकता है जी, ये डिसाइड करना बहुत औखा हैगा भाई। वाकई इंजैक्टर तो अलावा कोई होर चीज़ तो नहीं हैगी जी, तुसीं कितें टाइमिंग चेन बदलाई सरदार जी? ना जी, असीं नहीं बदलाई। ये जरूरी चीज़ा जी, देखो गड्डी एक तो गूंगी है, एक मिस लंबा टाइम मार रही है, ठीक है जी। तो जिहड़ी भी चीज़ आप असी करते हैं देखो, आम ब्लॉगर वीडियो पाते हैं तो वो स्वाद जी वाली गल पहला दिखाते हैं, मैं स्पष्ट जी गल करदा ठीक है, गल्लां नाल स्वाद नाल गाह खुश नहीं हो सकता, खुश कम ना होना। इहनूं देखण वास्ते सानूं प्रॉपर एक बार डायग्नोस दोबारा करना है, एक एक इंजैक्टर की ग्रिप लाउणा है ठीक है जी। हम सरदार साहब पुछते ने कि इनकी जॉब होर की कराई है, टाइमिंग चेन कितने बदलाई है या नहीं बदलाई, तो हरी चीज़ देखनी बहुत जरूरी है। टाइमिंग चेन बहुत जरूरी होंगी है, बहुत सारे सज्जनों ये लगता है भी शायद यार टाइमिंग चेन तो बिना बदल जाएगा। टाइमिंग चेन टाइम का मतलब घड़ियाँ सूई जे प्रॉपर आप समय नाल ना चलेंगे जी, सूइया अगे पिछे होणगियां, घड़ी का सैल वीक होगा, तो तुहाडा 12 बजे का राइट टाइम है, किसी को राइट घड़ी है, तो तुसी आपदी सूई की बैटरी डाउन है उसकी घड़ी मुताबक चलते हो, टाइम सैट हो जू सर, उन्होंने कहिंदे टाइमिंग। टाइमिंग का मतलब वाल ते पिस्टन फुहारा कदों मारदे आ, जे वो पिस्टन टाप ते फुहारा बिल्कुल प्रॉपर केम दे वाल दोने बंद तो बई उन्ना ही बंब वांगू ब्लास्ट करूगा। टाइमिंग हेक ला के मैं तो समझाया, बदलाइए सर उन्होंने आख्या हाँ जी ना जी, वो तो कहते आप पता लैके मोबाइल चेंज ही कराया बस। हूँ कि चली है सरदार साहब? असी 50 चलाई है बस, उदू पहला तो पता नहीं काके। वेखो जी मीटर गड्डी कड़ा मॉडल आई, 12 मेरा कर 12 मॉडल जो वेखो भी रिकॉर्ड दसदी है जी नहीं दसदी भाजी, यही चीज़ मैं समझा रहा। आप डायग्नोस करते हैं प्रॉपर प्रॉब्लम है कितने, एक्चुअली तुसी फक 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 बहुत देख रहे हैं हाँ जी। लोगों नूं ना मसाला जिहा चाहिए होंगे हाँ, मैं कहना भी मैं आपकी लाइफ का मजा लेना चाहना, सुकून चाहना हाँ, आत्मा भी संतुष्ट रहे, कम करना है पर करना हैगा आपकी आत्मा खुश रख के, मैं किसी नूं नहीं बदल सकता, मैं अपने आप नूं बदलना शुरू कर लिया जी। हाँ जी सर, मैं थोड़ी बहुत वीडियो देखिया ने, मैं चल उ जाके दिखाने कोई गल नहीं सर, मैं अपने आप नूं बदलना शुरू करता। तुहाडे हम साथी जां तुहाडे सफर दे नाल कौन कौन तुरदा है, तुहाडी सोच दे नाल किहड़ा पहरा दिंदा है, वो साथियों नूं नाल लै लो, दूजिआं नूं छड्ड दो। देखो मैं सारे नूं नहीं समझा सकदा ना जी, सारी दुनिया दा घरे नहीं समझदा साडा टब्बर, कई वारी अपनी कोई हैसियत नहीं, जे उहने इस काबल बनाया है
ਅਤੇ ਉਹਦੀ ਰਜ਼ਾ ਮੁਤਾਬਕ ਚੱਲ ਰਹੇ ਹਾਂ ਜੀ। ਆਪਾਂ ਤੁਹਾਡੀ ਗੱਡੀ ਨੂੰ ਡਾਇਗਨੋਸ ਕਰਦੇ ਹਾਂ, ਇਹਨੂੰ ਫਿਲਹਾਲ ਫਿਰ ਇੱਕ ਵਾਰੀ ਬੰਦ ਕਰਦੇ ਹਾਂ ਅਤੇ ਪੰਪ ਵਾਲਾ ਬੁਲਾਉਂਦੇ ਹਾਂ, ਇੱਕ ਇੱਕ ਗ੍ਰਿਪ ਖੋਲਾਂਗੇ, ਫਿਰ ਪ੍ਰੋਬਲਮ ਹੈ ਕਿੱਥੇ ਵੀਰ ਜੀ। ਐਕਚੁਅਲੀ 'ਚ ਕੀ ਹੁੰਦਾ, ਤੁਸੀਂ ਪਟਿਆਲੇ ਤੋਂ ਆਏ ਹੋ, ਮੀਟਰ ਦੇ ਉੱਤੇ ਆਪਾਂ ਹਰ ਟਾਈਮ ਮੀਟਰ ਨੂੰ ਵੇਖਦੇ ਹਾਂ, ਮੀਟਰ ਕੀ ਕਹਿੰਦਾ ਸਰਦਾਰ ਸਾਹਿਬ ਤੁਹਾਡਾ? 1,10,483 ਅੰਦਰ ਖਾਤੇ ਕਿੰਨੀ ਚੱਲੀ ਹੈ, ਜਿਹੜੀ ਕਿ ਸਾਡੇ ਸਮਾਜ ਦੇ ਵਿੱਚ ਬਹੁਤ ਵੱਡੀ ਹੈ ਬੁਰਾਈ ਹੈ ਝੂਠ ਮਾਰਨ ਦੀ, ਠੀਕ ਹੈ। ਇਸ ਕਰਕੇ ਮੈਂ ਕਹਿ ਰਿਹਾ ਵੀ ਮੈਂ ਆਪਣੇ ਆਪ ਨੂੰ ਬਦਲੂੰਗਾ, ਮੈਂ ਸਮਾਜ ਨੂੰ ਨਹੀਂ ਬਦਲੂੰਗਾ। ਜੇ ਸਮਾਜ ਨੂੰ ਬਦਲਦਾ ਬਦਲਦਾ ਮੇਰੇ ਫੁੱਲ ਚੁੱਕ ਜਾਣਗੇ। 1,91,335 ਸਰਦਾਰ ਸਾਹਿਬ ਲਗਭਗ 80,000 ਮੀਟਰ ਪਿੱਛੇ ਆ, ਜਦਕਿ ਇੰਨੇ ਵਾਰੀ 'ਚ ਟਾਈਮਿੰਗ ਚੇਨ ਤੀਜੀ ਵਾਰੀ ਪੈਣੀ ਸੀ। ਐਜ ਪਰ ਕੰਪਨੀ ਰਿਕਾਰਡ 80, 90 ਜਾਂ 1,00,000 ਕੋਈ ਗੱਲ ਨਹੀਂ, ਪਰ ਇਹਦੇ ਮੁਤਾਬਕ ਤੀਜੀ ਵਾਰੀ ਬਦਲਣੀ ਜਾਣੀ ਸੀ। ਅਗਲੇ ਨੇ ਤਾਂ ਆਪਦੀ ਜੇਬ ਬਚਾਈ, ਠੀਕ ਹੈ ਜੀ। ਆਪਾਂ ਹੁਣ ਇਹਦੇ 'ਚ ਪ੍ਰੋਬਲਮ ਦੇਖਦੇ ਹਾਂ ਕਿੱਥੇ ਆ। ਇੱਕ ਇੰਜੈਕਟਰ ਲਾ ਕੇ ਚੈੱਕ ਕਰ। ਚੱਲ ਬੇਟਾ ਗੱਡੀ ਸਟਾਰਟ ਕਰੋ। ਸਵਿਫਟ ਜੀ ਪਟਿਆਲੇ ਤੋਂ ਆਈ ਹੈ ਬੇਟਾ, ਨੇੜੇ ਲਿਆ, ਮਿਸਿੰਗ ਪੂਰੀ ਹੈ ਬੇਟਾ। ਐਂ ਕਰਾਂ ਕੁਮਾਰ, ਭਾਅ ਜੀ ਉੱਥੇ ਨੇੜੇ ਆ ਭਾਈ। ਕਿੰਨੇ ਸਕਿੰਟ ਹੈ ਗੋਰੇ ਦਾ ਬੇਟਾ? 18 ਸਕਿੰਟ ਬੇਟਾ। ਗੱਡੀ ਸਟਾਰਟ ਕਰੀ, ਆ ਰੇਸ ਦੇ 1,500 RPM ਕਰੀ। ਹੋ ਗਿਆ 15, ਗੱਡੀ ਬੰਦ ਕਰੀ ਪੁੱਤ। ਇਹਦੀ ਘੱਟ ਹੈ 1 ਦੀ ਅਤੇ 4 ਦੀ ਥੋੜ੍ਹੀ ਜ਼ਿਆਦਾ ਹੈ। ਹੁਣ ਮਿਸ ਵੇਖੇ ਡੇ ਕਰ ਲਾਉਣ ਨਾਲ ਕਰ, ਉਹ ਮੈਂ ਦੇਖ ਲਈ ਸੀ 1 ਅਤੇ 4, ਉਹਦੇ ਨਾਲ ਘੱਟ ਜਾਂਦਾ। ਸਰਦਾਰ ਸਾਹਿਬ 2 ਕੁ ਬੇਨਤੀਆਂ, ਦੂਜਾ ਬਾਈ ਜੀ ਕਿੱਥੇ ਆ? ਬਾਈ ਜੀ ਆਇਓ ਉਰੇ, ਤੁਹਾਡੇ ਉਹਨਾਂ ਦੇ ਇੰਜੈਕਟਰ ਤਾਂ ਹੋ ਸਕਦੇ ਜੀ ਨਾ ਫਸਣ। ਜੇ ਤੁਸੀਂ ਇੰਜੈਕਟਰ ਖਲਵਾਏ ਹੋਏ ਆ, ਕਈ ਵਾਰੀ ਸੌਖੇ ਨਿਕਲ ਜਾਂਦੇ ਆ, ਕਈ ਵਾਰੀ ਔਖੇ ਨਿਕਲਦੇ ਆ। ਮੇਰੀ ਵੀਡੀਓ 'ਚ ਦਿਖਾਇਆ ਹੁੰਦਾ, ਕਈ ਵਾਰੀ ਫਸ ਵੀ ਜਾਂਦੇ ਆ, ਫਟ ਵੀ ਜਾਂਦੇ ਆ, ਟੁੱਟ ਵੀ ਜਾਂਦੇ ਆ। ਪਤਾ ਨਹੀਂ ਨਿਕਲਾ ਜਾਂ ਨਹੀਂ, ਤਾਂ ਬਹੁਤ ਮੁਬਲ ਜਾਂ ਨਹੀਂ। ਸਰ ਇੱਕ ਬੇਨਤੀ ਹੈ, ਕਸਟਮਰ ਨੂੰ ਅਵੇਅਰ ਕਰਨਾ ਜ਼ਰੂਰੀ ਹੈ। ਹਰੇਕ ਆਦਮੀ ਇਹ ਸੋਚਦਾ ਵੀ ਇਹ ਨੱਟ ਖੋਲ੍ਹਣਾ ਤਾਂ ਹੋ ਜਾਂਦਾ, ਕਿਉਂਕਿ ਗੱਡੀ ਤੁਹਾਡੇ ਮੁਤਾਬਕ 1,10,000 ਹੈ। ਅਤੇ ਜੇ ਆਪਾਂ ਅੰਦਰ ਜਾ ਕੇ ਇਹਦੀ ਕੁੰਡਲੀ ਪਾੜ ਲਈਏ, ਉਹ ਕੁੰਡਲੀ ਕੀ ਕਹਿੰਦੀ ਹੈ? 1,90,000। ਗੱਡੀ 12 ਮਾਡਲ ਹੈ, 11 ਸਾਲ ਹੋ ਗਏ। ਇੱਕ ਚੀਜ਼ ਨੂੰ ਇਕੱਠੀ ਨੂੰ ਪਾਣੀ ਪੈ ਕੇ ਜਰ ਪੈ ਜਾਂਦੀ ਹੈ, ਇਹ 6 ਇੰਚ ਦੇ ਕਰੀਬ ਜਰ ਦੇ ਵਿੱਚ ਫਸ ਜਾਂਦਾ। ਇਹ ਅਵੇਅਰ ਕਰਨਾ ਮੇਰਾ ਬਹੁਤ ਜ਼ਰੂਰੀ ਹੈ। ਫਸਦੇ ਜਾਂ ਨਹੀਂ ਫਸਦੇ, ਮੈਂ ਇਹ ਕਹਿੰਦਾ ਗੁਰੂ ਮਹਾਰਾਜ ਕਿਸੇ ਦੇ ਇੰਜੈਕਟਰ ਨਾ ਫਸਾਵੇ। ਜੇ ਫਸ ਜਾਂਦੇ ਅਸੀਂ ਤਾਂ ਲੇਬਰ ਉਹੀ ਲੈਣੀ ਹੁੰਦੀ ਹੈ ਸਾਡੀ, ਉਹ ਕਲਪਨਾ ਹੀ ਵੱਧ ਜਾਂਦੀ ਹੈ। ਆਪਾਂ ਇਹਦੀ ਲੈਂਦੇ ਹਾਂ ਜੀ ਟੈਸਟ ਡਰਾਈਵ, ਫਿਰ ਤੁਹਾਨੂੰ ਕੰਮ ਦੱਸਦੇ ਹਾਂ ਤੁਸੀਂ ਕਿਹੜਾ ਕੰਮ ਕਰਾਉਣਾ, ਫਿਰ ਆਪਾਂ ਦੇਖਦੇ ਹਾਂ ਜੀ। ਲਾਓ ਕੱਕੜ, ਦੋਨੇ ਗੱਡੀਆਂ ਟਰਾਈ ਲੈਣ ਚੱਲੀਏ। ਲਓ ਵੀ ਮਿੱਤਰੋ, ਹੁਣ ਆਪਾਂ ਟਾਈਮਿੰਗ ਚੇਨ 'ਤੇ ਚੱਲਦੇ ਹਾਂ ਅਤੇ ਟਾਈਮਿੰਗ ਚੇਨ ਖੋਲ੍ਹ ਕੇ ਦੇਖਦੇ ਹਾਂ ਕਿੰਨਾ ਕੁ ਫਰਕ ਹੈ। ਕੱਢੋ ਬੇਟਾ ਬਾਹਰ, ਸੇਵਕ ਥੱਲੇ ਚੱਲੀ ਬੇਟਾ। ਲਓ ਵੀ ਸੱਜਣੋ, ਬਾਈ ਜੀ ਹੁਣ ਲੱਗਦਾ ਜੀ ਸਾਡੀ ਗੱਡੀ ਦੀ ਟਾਈਮਿੰਗ ਚੇਨ ਢਿੱਲੀ ਨਹੀਂ ਹੈਗੀ, ਅਤੇ ਬਾਈ ਜੀ ਹੁਣ ਬੁਲਾਓ ਬੇਟਾ।
ਲਓ ਜੀ ਸਰਦਾਰ ਸਾਹਿਬ, ਇਹਨੂੰ ਕਹਿੰਦੇ ਆ ਪਿਸਟਨ। ਹਾਂਜੀ, ਆਹ ਸਾਰੀ ਹੁੰਦੀ ਹੈ ਟਾਈਮਿੰਗ ਚੇਨ। ਹਾਂਜੀ, ਪਿਸਟਨ ਪੂਰੇ ਦਾ ਪੂਰਾ ਬਾਹਰ ਹੈ ਜੀ। ਹਾਂਜੀ, ਐਕਚੁਅਲੀ 'ਚ ਹੁੰਦਾ ਕੀ ਬੇਟਾ, ਹੋਰ ਜਾਣ ਦੇ ਅੰਦਰ ਪਿਸਟਨ ਨੂੰ, ਹੁਣ ਅੰਦਰ ਜਾ ਰਿਹਾ ਜੀ, ਇਹ ਤੇਲ ਦੇ ਪ੍ਰੈਸ਼ਰ ਨਾਲ ਬਾਹਰ ਨਿਕਲਦਾ। ਹਾਂਜੀ, ਕਿਸੇ ਟਾਈਮ ਹਲਕੀ ਜੀ ਪੂਰੀ ਸਿਲਫ ਨਾ ਵੱਜੀ, ਜਿਹਨੂੰ ਆਪਾਂ ਕਹਿੰਦੇ ਵੀ ਪਿਸਟਨ ਨੇ ਬੈਕ ਸਟੋਕ ਮਾਰਤੀ, ਫਿਰ ਦੰਦਾ ਟੱਪਣ ਦਾ ਚਾਂਸ ਹੁੰਦਾ। ਛੱਡ ਦੇ ਬੇਟਾ, ਸਰ ਦੇਖ ਰਿਹਾ ਜੀ ਟਾਈਮਿੰਗ ਚੈਨ ਆਊਟ ਹੈ, 1,90,000 ਹੋ ਗਈ ਜੀ। ਇਹ ਇੰਨੀ ਜਾਂ ਇਦੂ ਵੱਧ ਪੋਸੀਬਲ ਹੈ, ਪਲੇ ਪੈਣੀ ਹੀ ਪੈਣੀ। ਆਪਾਂ ਕਹਿੰਦੇ ਟਾਈਮਿੰਗ, ਮੰਨ ਲਓ ਵੀ ਇਹ 1 ਤੋਂ 1.5 ਘੜੀ ਦਾ ਫਰਕ ਪੈ ਗਿਆ, 1 ਤੋਂ 1.5 ਘੜੀ ਦੇ ਨਾਲ ਆਹ ਜਿਹੜਾ ਉੱਪਰ ਸੈਂਸਰ ਲੱਗਾ ਅਤੇ ਥੱਲੇ ਇੱਕ ਕਰੈਂਕ ਦੇ ਸੈਂਸਰ ਇੱਥੇ ਲੱਗਾ ਹੈ। ਹੋਈ ਬੇਟਾ ਪਰਾਂ, ਲਓ ਜੀ ਸਰਦਾਰ ਸਾਹਿਬ, ਆਹ ਲੱਗਾ ਜੀ ਸੈਂਸਰ, ਆਹ ਪਿਆ ਜੀ। ਇਹ ਕਰੈਂਕ ਦਾ ਸੈਂਸਰ ਪਿਸਟਨ ਨੂੰ ਟਾਪ ਮਿਲਾਉਂਦਾ, ਅਤੇ ਆਹ ਜਿਹੜਾ ਸੈਂਸਰ ਹੈ ਆਹ ਪਿਆ ਜੀ, ਇਹ ਲੱਗਾ ਹੁੰਦਾ ਜੀ ਇੱਥੇ, ਇਹ ਕੇਮ ਨੂੰ ਮਿਲਾਉਂਦਾ। ਅਤੇ ਜਦੋਂ ਦੋਨੇ ਜਾਣੇ ਮਿਲਦੇ ਆ ਅਤੇ ਫਿਰ ਜਿਵੇਂ ਦੇਗ ਪੱਕ ਜਾਂਦੀ ਹੈ ਅਤੇ ਘਿਓ ਛੱਡ ਦਿੰਦੀ ਹੈ, ਉਹਦਾ ਮਤਲਬ ਇਹ ਹੁੰਦਾ ਵੀ ਇਹ ਜਿਹੜਾ ਸਾਡਾ ਆਟਾ ਉਹ ਪੱਕ ਗਿਆ। ਜਦੋਂ ਤੇਲ ਛੱਡਦੀ ਆਟਾ ਉਦੋਂ ਪੱਕਦਾ, ਨਹੀਂ ਤਾਂ ਕੱਚਾ ਰਹੇ। ਇਹੀ ਕੰਮ ਇਹਦਾ, ਜਦੋਂ ਇਹ ਟਾਈਮਿੰਗ ਆਊਟ ਹੋ ਗਿਆ ਫਿਰ ਮਗਰ ਕੱਚਾ ਧੂੰਆਂ ਇਹ ਵੀ ਮਾਰੀ ਜਾਂਦੀ ਹੈ, ਕਿਉਂਕਿ ਪਿਸਟਨ ਜਾਂ ਵਾਲ ਉਹਦਾ ਟਾਈਮਿੰਗ ਆਊਟ ਹੋ ਜਾਂਦਾ। ਜਿਵੇਂ ਤੁਸੀਂ ਦੇਸੀ ਤਰੀਕੇ ਨਾਲ ਪਿਸਟਨ ਵੇਖਿਆ ਵੀ ਕਿੰਨਾ ਡਾਊਨ ਹੈ, ਉਹਨੇ ਦੱਸਤਾ 1 mm ਦੇ ਲਗਭਗ ਡਾਊਨ ਹੈ। ਇਹ ਹੁਣ ਤੁਹਾਡੀ ਗੱਡੀ ਦੀ ਟਾਈਮਿੰਗ ਦੀ ਆਪਾਂ ਜੋਬ ਡਨ ਕਰਦੇ ਹਾਂ। ਸਾਰੇ ਦਾ ਸਾਰਾ ਜਿਹੜਾ ਸਮਾਨ ਆਪਣਾ ਆ ਪਿਆ ਜੀ, ਠੀਕ ਹੈ ਸਰ। 1 ਗਰਾਰੀ ਅਤੇ 2 ਗਰਾਰੀਆਂ, ਠੀਕ ਹੈ ਜੀ। ਇਹ ਤਾਂ ਹੋ ਗਈਆਂ ਗਰਾਰੀਆਂ, ਆਹ ਉੱਪਰਲਾ ਜੈਨ ਵੀ ਪਏਗਾ। ਆਹ ਆ ਗਈ ਸਰਦਾਰ ਸਾਹਿਬ ਚੈਨ, ਆਹ ਆ ਗਿਆ ਇਹਦਾ ਜਿਹੜਾ ਪਿਸਟਨ ਹੈ, ਆਹ ਜਿੱਥੇ ਚੈਨ ਚੱਲਦੀ ਹੈ ਆਹ ਪੀਸ ਆ ਗਿਆ। ਆਹ ਹੋ ਗਈ ਸਰਦਾਰ ਸਾਹਿਬ ਸੀਲ, ਅਤੇ ਉਹ ਹੋ ਗਿਆ ਜੈਨ, ਇਹ ਕੰਪਲੀਟ ਕਿੱਟ ਹੋ ਗਈ। ਰਾਈਟ ਸਰ, ਬਹੁਤ ਸਾਰੇ ਸੱਜਣ ਇਕੱਲੇ ਆਹ ਪਾਉਂਦੇ ਆ, ਪਰ ਦਿਸ ਇਜ਼ ਰੋਂਗ, ਨਹੀਂ ਪਾਉਣਾ ਚਾਹੀਦਾ। ਹਾਂਜੀ ਮਿੱਤਰੋ, ਹੁਣ ਤੁਸੀਂ ਦੇਖੋ ਵੀ ਟਾਈਮਿੰਗ ਚੇਨ ਦਾ ਲੋਕ ਕੱਢਦੇ ਹਾਂ ਆਪਾਂ ਬਾਹਰ, ਅਤੇ ਕਿੰਨਾ ਕੁ ਪਿਸਟਨ ਬਾਹਰ ਨਿਕਲਿਆ। ਲਓ ਵੀ ਸਜਣੋ, ਲਗਭਗ 2 ਤੋਂ 2.5 mm, 6.5-7 mm ਦੇ ਕਰੀਬ ਟੈਂਸ਼ਨ ਦੇ ਉੱਤੇ ਦਬਾ ਚੁੱਕਾ ਟਾਈਮਿੰਗ ਚੇਨ ਪੈ ਗਈ ਹੈ ਨਵੀਂ, ਅਤੇ ਪੁਰਾਣੀ ਟਾਈਮਿੰਗ ਚੇਨ ਕਿੱਥੇ ਪਈ ਹੈ ਪਿੱਤਰੋ, ਪੁਰਾਣੀ ਟਾਈਮਿੰਗ ਚੇਨ ਆਹ ਪਈ ਹੈ। ਹਾਂਜੀ ਭਾਅ ਜੀ, ਆਇਓ ਸਰ, ਕੋਈ ਲੱਗਿਆ ਭਾਅ ਜੀ ਫਰਕ, ਹੁਣ ਬੋਲ ਕੇ ਦੱਸੋ ਭਾਅ ਜੀ। ਲੱਗਿਆ ਹੀ ਲੱਗਿਆ। ਕਿੰਨਾ ਪਿਸਟਨ ਬਾਹਰ, ਅੱਗੇ ਕਿੰਨਾ ਸੀ, ਅੱਗੇ ਵੱਧ ਸੀ। ਹਾਂਜੀ ਸਰਦਾਰ ਜੀ, ਤੁਸੀਂ ਕਿਹੜੀ ਜਗ੍ਹਾ ਤੋਂ ਆਏ? ਪਟਿਆਲੇ ਤੋਂ ਜੀ। ਪਟਿਆਲੇ ਤੋਂ ਆਉਣਾ ਸਫਲ ਰਿਹਾ ਜਾਂ ਸਫਲ ਰਿਹਾ? ਸਫਲ ਰਿਹਾ ਜੀ। ਮਿਸਿੰਗ, ਆਪਾਂ ਪਹਿਲਾਂ ਮਿਸਿੰਗ ਅਤੇ ਵਾਈਟ ਸਮੋਕ ਦੀ ਸਮਾਨ ਕਰਦੇ ਹਾਂ। ਹਾਂਜੀ, ਹੁਣ ਤੁਹਾਨੂੰ ਕੀ ਅੰਤ ਨਜ਼ਰ ਆਇਆ? ਸਾਰਾ ਕੁਛ ਓਕੇ ਜੀ, ਹੁਣ ਅੱਗੇ ਕਬਜ਼ੇ ਵੱਧ ਗਈ, ਧੂੰਆਂ ਵੀ ਹਟ ਗਿਆ ਜੀ, ਮਿਸਿੰਗ ਵੀ ਹਟ ਗਈ, ਮਿਸਿੰਗ ਵੀ ਹਟ ਗਈ। ਬਾਕੀ ਸਵੇਰੇ ਜਦੋਂ ਚੱਲੂਗੀ ਤੁਸੀਂ ਰਿਜ਼ਲਟ ਜ਼ਰੂਰ ਮੈਨੂੰ ਟੈਲੀਫੋਨ ਕਰਕੇ ਦੱਸਣਾ ਸਰ, ਗੁਰੂ ਮਹਾਰਾਜ ਭਲਾਈ ਕਰੂਗਾ ਜੀ। ਠੀਕ ਹੈ ਸਰ। ਅਤੇ ਤੁਹਾਨੂੰ ਇੱਥੇ ਆਏ ਆ, ਤੁਸੀਂ ਉੱਥੇ ਵੀ ਕਿਤੇ ਚੈੱਕ ਕਰਾਇਆ ਜਾਂ ਨਹੀਂ ਕਰਾਇਆ ਮੈਨੂੰ ਪਤਾ, ਕਿੰਨੇ ਚਿਰ ਤੋਂ ਤੁਸੀਂ ਕੰਮ ਕਰਾ ਰਹੇ ਹੋ? ਸਾਡਾ ਅਤੇ ਆਮ ਲੋਕਾਂ 'ਚ ਤੁਹਾਨੂੰ ਕੀ ਅੰਤਰ ਨਜ਼ਰ ਆਇਆ, ਸਾਡੇ ਲੋਕਾਂ 'ਚ ਕੀ ਫਰਕ? ਬਹੁਤ ਜ਼ਿਆਦਾ ਫਰਕ ਲੱਗਿਆ ਜੀ, ਤੁਸੀਂ ਬਹੁਤ ਗੰਭੀਰਤਾ ਨਾਲ ਦੇਖਦੇ ਹੋ ਜੀ, ਬਹੁਤ ਗੰਭੀਰਤਾ ਨਾਲ ਦੇਖਦੇ ਹੋ ਜੀ, ਮਤਲਬ ਕਿ ਡੂੰਘਾ ਜਾ ਕੇ ਡੂੰਘਾ ਜਾ ਕੇ ਬਿਲਕੁਲ। ਅਗਲੇ ਨੂੰ ਸਮਝਾਉਣੇ ਵੀ ਉਹ ਪਹਿਲਾਂ ਵੀ ਆ ਪੈਂਦੇ ਪਰ ਲੋਕਾਂ ਤੇਰਾ ਆ ਇੱਥੇ ਨੁਕਸਾ ਇੱਥੇ ਕਰਾਉਣਾ ਜਾਂ ਨਹੀਂ ਕਰਾਉਣਾ। ਤੁਸੀਂ ਟਾਈਮਿੰਗ ਚੇਨ ਪੁਆਈ ਨਹੀਂ ਸੀ ਸਰ? ਨਾ ਪੁਆਈ ਨਹੀਂ। ਤੁਹਾਡੇ ਮੁਤਾਬਕ ਤਾਂ 1,10,000 ਚੱਲੀ ਹੈ। ਹਾਂਜੀ, ਅੰਦਰ ਮੀਟਰ ਜਾ ਕੇ 90-91 ਤੁਸੀਂ ਕਿਹਾ ਵੀ ਭਾਈ ਮੈਨੂੰ ਤਾਂ ਨਹੀਂ ਪਤਾ। ਹਾਂਜੀ, ਠੀਕ ਹੈ ਕਿ ਨਹੀਂ? ਹਾਂਜੀ ਇਹ ਗਿਆ, ਪਰ ਮੈਨੂੰ ਤੁਸੀਂ ਦੱਸੋ ਵੀ ਤੁਹਾਨੂੰ ਖੋਲਣ ਵੇਲੇ ਆਪਾਂ ਕੈਮਰੇ ਸਾਰਾ ਕੈਪਚਰ ਕੀਤਾ ਉਹ ਠੀਕ ਸੀ ਜਾਂ ਗਲਤ ਸੀ? ਠੀਕ ਸੀਗਾ ਜੋ ਕੀਤਾ ਤੁਸੀਂ ਕੈਪਚਰ। ਨਹੀਂ, ਜਦੋਂ ਤੁਸੀਂ ਆਪਾਂ ਟਾਈਮਿੰਗ ਚੇਨ ਖੋਲ ਲਈ, ਹਾਂਜੀ, ਉੱਥੇ ਤੁਸੀਂ ਨਿਗਾਹ ਮਾਰੀ ਸੀ? ਹਾਂਜੀ। ਤੁਸੀਂ ਆਏ ਸੀਗੇ ਬਾਈ ਜੀ? ਆਏ ਸੀ ਦੋਨੋਂ ਸੀ। ਤੁਸੀਂ ਪਿਸਟਲ ਕਿੰਨਾ ਕੁ ਬਾਹਰ ਸੀ? ਬਾਹਰ ਸੀ ਕਾਫੀ। ਉਦੋਂ ਬਾਅਦ ਆਪਾਂ ਜੋ ਫਿੱਟ ਕੀਤੀ ਫਿਰ ਕਿੰਨਾ ਸੀ? ਠੀਕ ਸੀਗਾ ਜੀ। ਹਾਂਜੀ, ਦੇਖੋ ਟਾਈਮਿੰਗ ਟਾਈਮ ਸਿਰ ਕੰਮ ਕਰੇ ਤੇ ਜਾਣਾ। ਹਾਂਜੀ ਬਿਲਕੁਲ। ਥੈਂਕ ਯੂ ਭਾਅ ਜੀ, ਧੰਨਵਾਦ ਕਰ ਦਿਓ। ਠੀਕ ਹੈ।